ते ए व्लॉग जी इतवार दे दिन दा बन रहा है क्योंकि विचो ना जुमे ते हफ्ते दे दिन दा मैं व्लॉग नहीं बन पाया है जे जुमे रात नूं व्लॉग बनाया सी छत वगैरह दा नाल मेले ते गया सीगा उंदे तकरीबन मैं दो पार्ट बनाते नहीं बहुत ज्यादा वड्डा बन गया सीगा ते उस बाद मैं कहा चलो व्लॉग वगैरह रहन देवांगा दो तीन दिन स्टडी ते ध्यान देना रात दो बजे ते यकीन कर जो सारे पिछले सबक दोहराए नेगे उधर भी यकीन कर जो हूँ मैंने सारा दिमाग चाहेगा इधरों मैं चैनल का ही नहीं डर सीगा मैं क्या चलो डेली एक एक व्लॉग अपलोड करता रहा उनका दूसरा जहाँ पार्ट हैगा अज अपलोड किया है तो बाकी मैं तो हाल ही तक सोया हुआ सीगा क्योंकि यकीन कर जो रात दो तीन तीन बजे से जागना आसान काम नहीं है तो अम्मी जान ने मैंने हूँ जगाया अम्मी कह रही है कि जेडे इन्हें सुनैन और इन्हें उस्ताद कहते हैं कि तू ब्लैक शूज छुट्टे तो उन्होंने जेडे ना आने रहे उस्ताद के तुसी जेडे ने शूज ते जुराबा जेडिया ने ये पा के आए करो तो उन्हें बड़ा तंग की तो पांच चार छे दे हो गए तो सुबह सुबह असा निब्बू घूम पैसे लै सी भी अज इतवार है तो बच्चे करेंगे तो इन्होंने जुतियां जाके लै आवेंगी तो हूँ आप चली तो लै भी जुतियां तो नाले जेडे ना कुछ मेरे भैन भाई थले कमेंट कर रहे थे फिर तुम जेडे ने बिराने बूहे बिल्कुल छोटे रखे ने हाल तक असि अल्लाह ते आस रखी हुई सारा काम करावां दी क्योंकि तकरीबन साडे कोल थोड़े जे पैसे ने गे जिन्हां नाल असि प्लस्तर करा सकांगे ਬਸ ਔਖਾ ਸੌਖਾ ਪਲਸਰ ਕਰਨਾ ਕੋਈ ਉਹਨਾਂ ਕਰਾ ਲਵਾਂਗੇ ਜਿਹੜੀ ਇਸ ਮਹੀਨੇ ਦੀ ਸੈਲਰੀ ਆਈ ਉਹਨਾਂ ਸਭ ਤੋਂ ਉਹੀ ਤਾਂ ਕਹਿ ਰਿਹਾ ਨਾ ਵੀ ਮਹਿਫਲੇ ਮਿਲਾਦ ਕਰਾਵਾਂਗੇ ਜਿਹੜੇ ਬਾਕੀ ਪੈਸੇ ਬਚੇ ਉਹ ਆਪਾਂ ਪਲਸਰ ਤੇ ਲਾਵਾਂਗੇ ਹਾਂ ਉਹੀ ਨਾ ਹਜ਼ੂਰ ਪਾਕ ਦੀ ਮਹਿਫਲ ਮਿਲਾਦ ਤਾਂ ਆਪਾਂ ਕਰਾਣੀ ਨੇ ਤਕਰੀਬਨ ਆਪਾਂ ਨੂੰ ਆਣੀ ਹੈਗੀ ਇਸ ਮਹੀਨੇ ਦੀ ਮੇਰੇ ਹਿਸਾਬ ਨਾਲ ਜਿਹੜੀ ਰੂਟੀਨ ਚੱਲ ਰਹੀ ਹੈ ਨਾ 17-18,000 ਆ ਜਾਣਾ ਜਿੰਨੀ ਵੀ ਆ ਗਈ ਨਾ ਪਹਿਲੇ ਹਜ਼ੂਰ ਪਾਕ ਦਾ ਮਿਲਾਦ ਕਰਾਵਾਂਗੇ ਜਿਹੜੇ ਬਾਕੀ ਪੈਸੇ ਬਚੇਗੇ ਉਹ ਆਪਾਂ ਘਰ ਤੇ ਲਾਵਾਂਗੇ ਚਲੋ ਠੀਕ ਹੈ ਬਾਕੀ ਹੁਣ ਚੱਲੀਏ ਫਿਰ ਆਪਾਂ ਨਾਲ ਘਰ ਦਾ ਵੀ ਕਰਦੇ ਰਾਵਾਂਗੇ बाकी मैं अपने तमाम भैन भाई दस देव कि हूँ जो मेरे मामू जान ने मेरे अबू जान की दुकान से आते हैं उन्होंने कोई काम कर लग गए ने अज दोपहर टाइम खाना खावन आए थे तो उधर जो चाचू जान ड्यूटी मोटरसाइकिल दी जावे असीं शहर जाना बच्चों की जुतियां लैण वास्ते तो मेरे वालों मोटरसाइकिल लै गए यकीन कर जो चल ही नहीं रहा कहिंदे मैं औखा सौखा लै जाना जो कमेटी लवन जाऊँ उदो आके तू फिर मैनू दे जावी बाकी कोई नहीं जल्दी जल्दी चलने शहरों जाके जुतियां वगैरह लैने सरैन और नाल नहीं ले जावन लगे एवं जाने जाके लैने तंग उत्थे बहुत ज्यादा करना चलो सनैन ते नूर नू नाल ले चली मान फातमा ते परेशान रहन दे फिर चलो उन्हां दोनों बुला लो सनैन सनैन नूर ओ अंदर बैठे हुए ने आ जाओ आ जाओ आ जाओ बाकी जल्दी जल्दी चलने क्योंकि उन्होंने ना कमेटी लमन जाऊन दे टाइम होया खुश है तो मामू जान दोपहर टाइम तकरीबन रख के सी मोटरसाइकिल आने तो तीन बजा ना तीन तो उत्तर टाइम लगता हो गया तो इतने बाहर ही खुश है उदो ला दा तो इतों सनैन साहब ना लै लिया तो हम फिर चलने ये अंदर खिलौने ना खेलन लगे हुए थे क्योंकि इन्होंने ना मेले तो खिलौने लैन वापसी त्याग दान दिखावगा मैं इतने शहर जी असं आ गए आगे तो जुतियाँ वाली आ दुकान है इतों लैने नवी नवी बनी है तो पहले इन्हों की बड़ी नीवी दुकान होंगी सी हूँ इन्होंने दुकान ही उच्ची उच्ची कर ली हैगी साढ़े रिश्तेदार ने गे इन्होंने दुकान बनाई है कपड़े की अगर नीवी होंगी सी वो थले है जी अगे वो वाली दुकान लेकिन उन्होंने इतों तो नवी पा ली ना जुतियाँ जी सुतियाँ रख लिया नहीं ठीक है तरक्की करनी चाहिए आहिस्ता आहिस्ता तो दुकान तो इन्हें नवी नवी बनाई लेकिन इन्हें कोई शूज़ नहीं और मिले ने गे सिर्फ परिशा के मिले ने गे सुनैन साहब के जोड़े ने गे वह भी अच्छे नहीं मिले ने गे वैसे तलके पैसे उनके भी नहीं सके अच्छे जोड़े ने गे बस एक ही पैसा बाकी इन्हें तो उ किसी दुकान तो ला लो चलो चलने तो इतने जी एक और नवी दुकान पर आ गया यह भी नवी नवी बनी हैगी इन्होंने माशाल्लाह अच्छे शूज़ वगैरह लिया के रखे हुए हैं गे अबू जान मैं कहना है कि इस वेरिया मैं इतों एक ही बस जोड़ा लैके दे दो शूज़ पूरी सर्दियाँ खा लवाना क्योंकि अच्छी चीज़ है ना सी जो
माशाल्लाह बड़े वीएफ शूज पहन ते हैदर में लगता सनैन दे मिल गए ना एक ऐशा वास्ते लैन लगे नहीं नहीं खुद वास्ते मोती वगैरह बहुत लगे होने फुल वगैरह इन्होंने बनाए इन्होंने फुलां दे उन्होंने पैसे लेने ने बाकी माशाल्लाह बड़ी वीआईपी मैं इस तरह की ले लो ईमान फातिमा ते परीशा वास्ते हां मोजे जी जेड़े होंदे ने डायमंड लगे माशाल्लाह प्यारे प्यारे डिजाइन पैने नूर दे ऐवें नूर नू पूरा नहीं आएगा नूर चेक कर खा तो नूर जी पा के चेक कर लगी है पैरों की की हालत की हुई है पूरा है नूर हाँ है किन्ने का सस्ता जी है लै लो कौन आवे पहले आप ले खत्ते जी ए भी बहुत प्यारा है ये भी नूर है नूर इन्हें के लेना दस है ला चलो ठीक है वेखने पैसे बचते हैं तेने भी लै देव हूँ सुनया नहीं वेखन लग गया मैंने को लभे इतने मुंडे वाले खुश नहीं पैने भी लै पैने वाह नहीं लेकिन इतने सुनैन के मेज तो है उस अम्मी गंदे जेने रहने पुराने जेने इस तरह की खेड़ी लै देवे हो खान खाना ने दुकान बनाई उतो सुनैन नहीं है जी खेड़ी जुती लै दें बहुत प्यारी लगे हाँ दुकान हाँ हूँ उतो लै देवे को अच्छी आँगी पेशावर की आँगी खेड़ी ਇਹ ਤੁਸੀਂ ਲੈ ਲਓ ਇਹ ਦਾਡੇ ਵਾਸਤੇ ਬਿਲਕੁਲ ਠੀਕ ਹੈ ਮੈਨੂੰ ਲੱਗਦਾ ਵੈਸੇ ਹੈ ਇਹ ਬਾਟੇ ਦੀ ਬੜੀ ਪੱਕੀ ਜੁੱਤੀ ਹੁੰਦੀ ਇਹੋ ਜਿਹਾ ਪੁੱਛ ਲਓ ਨੁਕਸ ਸ਼ਾਇਦ ਵੱਡਾ ਤੇ ਵੀ ਲੈ ਲਿਆ ਜੀ ਚਲੋ ਠੀਕ ਹੈ ਹੁਣ ਅਸੀਂ ਸ਼ੂਜ਼ਾਂ ਦੀ ਸ਼ੋਪਿੰਗ ਵਗੈਰਾ ਕਰ ਲਈ ਵੀ ਲੋਕ ਅਸੀਂ ਇੱਥੇ ਪੂਰਾ ਕੀਤੀ ਕੋਤੇ ਗੱਲਾਂ ਗੱਲਾਂ ਦੇ ਅਤੇ ਫਿਰ ਮੁਲਾਕਾਤ ਹੁੰਦੀ ਹੈ ਅਸਨੈਨ ਬਾਰ ਬਾਰ ਆਪਣੇ ਸ਼ੂਜ਼ਾਂ ਨੂੰ ਵੇਖ ਰਿਹਾ ਹੈਗਾ ਅਤੇ ਇੱਧਰ ਜੀ ਬੈਕ ਸਾਈਡ 'ਤੇ ਇਹਨਾਂ ਨੇ ਛੋਟਾ ਜਿਹਾ ਰੂਮ ਬਣਾਇਆ ਹੋਇਆ ਹੈਗਾ ਜਿਹਦੇ ਅੰਦਰ ਇਹਨਾਂ ਨੇ ਸਾਰੀਆਂ ਜੁੱਤੀਆਂ ਐਡਜਸਟ ਕੀਤੀਆਂ ਹੋਈਆਂ ਨੇਗੀਆਂ ਜਿਹੜੀਆਂ ਬਾਹਰ ਨਹੀਂ ਰੱਖ ਸਕਦੇ ਨੇਗੇ ਆਹ ਵੇਖੋ ਕਿਉਂਕਿ ਬਾਹਰ ਵੀ ਕੰਮ ਜਗ੍ਹਾ ਹੈਗੀ ਤੋੜ ਸਕਦੇ ਜੁੱਤੀਆਂ ਜੁੱਤੀਆਂ ਪਈਆਂ ਨੇਗੀਆਂ ਵੈਸੇ ਇਹਨਾਂ ਕੋਲ ਬ੍ਰਾਂਡ ਸ਼ੂਜ਼ ਹੀ ਪਏ ਨੇਗੇ ਅੱਛੇ ਆ ਤੁਸੀਂ ਵੇਖ ਸਕਦੇ ਹੋ ਸਾਰੇ ਉਹਨਾਂ ਨਾਲ ਦੇ ਆਹ ਵੀ ਅੱਛੇ ਪਏ ਨੇਗੇ ਬੜੇ ਵੀ ਆਈ ਪੀ ਸ਼ੂਜ਼ ਨੇਗੇ ਅਤੇ ਉਹ ਨੇਗੇ ਚੀਤਾ ਸਰਵਿਸ ਵਾਲੇ ਕੀ ਹੋਇਆ ਸੁਨੈਣ ਦੀ ਵੱਡੀ ਨਿੱਕੀ ਜੀ ਅੱਛਾ ਅੱਛਾ ਤੇ ਇੱਥੋਂ ਹੀ ਸ਼ੋਪਿੰਗ ਕਰ ਲਈ ਹੈਗੀ ਹੁਣ ਫਿਰ ਚੱਲਦੇ ਹਾਂ ਘਰ ਵਾਪਸ ਯਕਦਮ ਦਿਖਾਵਾਂਗੇ ਕਿ ਕਿਤਨੇ ਸ਼ੂਜ਼ ਲੈ ਨੇਗੇ ਅਤੇ ਮੈਨੂੰ ਅੰਮੀ ਜਾਨ ਨੇ ਵਾਅਦਾ ਕਰਤਾ ਕਿ ਤੈਨੂੰ ਹੀ ਉਹਨਾਂ 'ਚੋਂ ਇੱਕ ਲੈ ਦੇਵਾਂਗੀ ਇਹ ਕੰਮੀ ਲੈ ਕੇ ਦੇ ਦੇਵੇ ਅਤੇ ਇੱਕ ਅੱਬੂ ਜਾਨ ਲੈ ਕੇ ਦੇਵਾਂ ਦੇਵਾਂ ਨੂੰ ਬਸ ਮੈਨੂੰ ਮੁੱਕਦੇ ਹੀ ਨਹੀਂ ਨੇਗੇ ਚਲੋ ਠੀਕ ਹੈ 1600 ਰੁਪਏ ਦੇ ਨੇਗੇ ਉਹ ਪੁੱਛ ਲੈਣ ਅੱਛੇ ਸ਼ੂਜ਼ ਨੇਗੇ 1600 ਰੁਪਏ ਸਸਤੇ ਨੇਗੇ 1500 ਰੁਪਏ ਦੇ ਮਿਲ ਜਾਂਦੇ ਨੇ ਬੇਕਾਰ ਹੁੰਦੇ ਨੇਗੇ ਲੇਕਿਨ 1600 ਰੁਪਏ ਦੇ ਅੱਛੀ ਕੁਆਲਿਟੀ ਦੇ ਨੇਗੇ ਜਿਹੜੇ ਔਰਲੀ ਸਾਈਡ 'ਤੇ ਪਏ ਨੇ ਇਸ ਤੋਂ ਅੱਛੇ ਪਏ ਨੇ चलो ठीक है मैं आके चेक करांगा जो लैने तो जावन ही लगे आसे के अम्मी जान ने कहा है कि इतों तपड़ी वगैरह लैनी हैगी टैला मारन वास्ते तो वो इतों लै लें हूँ फिर चलने तो तपड़ी जी दागियां जी लैनी सी तो एक झाड़ू लैना है टैला तो फिरन वास्ते बस दो चीज़ हाँ वह लै आते नहीं उन्होंने सीढ़ी रखी हुई है बाकी अम्मी इन्होंने ना हूँ बर्तन जो अच्छे अच्छे लै आए बाकी साढ़े मोबाइल फोन की बैटरी खत्म हो गई हैगी उत्थे बंद हो गया है तो आके इतने चार्ज किया है तकरीबन 10-1% हुई है कोई 20-25 मिनटा के हूँ जी फिर तुम दिखाने आगे जुतियाँ परीक्षा चेक कर परीक्षा है पूरी आए,
ਸਨੈਨ ਪੂਰੀ ਕਰਕੇ ਲੈ ਇਮਾਨ ਫਾਤਮਾ ਤੂੰ ਸ਼ੇਅਰ ਕਰ ਨੂਰ ਨੂੰ ਸਾਰਿਆਂ ਨੂੰ ਚੰਗੇ ਸ਼ੂਜ਼ ਮਿਲੇ ਗਏ ਨੇ ਯਕੀਨ ਕਰ ਅੱਛੇ ਸ਼ੂਜ਼ ਨੇ ਜਿਹਨਾਂ ਨੂੰ ਖਰਾਬ ਹੋਣਗੇ ਜਲਦੀ ਤੇ ਨਾ ਹੀ ਟੁੱਟਣਗੇ ਕੋਈ ਨਹੀਂ ਮਸਲਾ ਸਨੈਨ ਵਾਸਤੇ ਵੀ ਆ ਜੇ ਮਿਲ ਜਾਂਦੇ ਲੇਕਿਨ ਉਹ ਕਹਿ ਰਹੇ ਨੇ ਕਿ ਸਾਡੇ ਕੋਲ ਵੱਡੇ ਥੋੜੇ ਸਾਈਜ਼ ਨਹੀਂ ਪਏ ਹਾਲੇ ਤੱਕ ਸਬਦੀ ਵੀ ਨਹੀਂ ਨਾ ਇੰਤੇ ਇਸ ਵਾਸਤੇ ਹਾਲੇ ਤੱਕ ਜਿਹੜਾ ਨਾ ਨਹੀਂ ਲੈ ਕੇ ਆਇਆ ਬਾਕੀ ਆ ਅਸੀਂ ਤਪੜੀ ਵਗੈਰਾ ਲਈ ਹੈਗੀ ਤੇ ਆ ਝਾੜੂ ਲਿਆ ਹੈਗਾ ਇਹ ਟੈਲਾਂ ਵਗੈਰਾ ਵਾਸਤੇ ਤੇ ਬਾਕੀ ਬਾਹਰ ਸ਼ਾਮ ਹੀ ਹੋਈ ਕੋਤੀ ਤੇ ਇੱਕ ਹੋਰ ਦਿਨ ਦੱਸ ਦੇਵਾਂਗੇ ਜਾ ਕੇ ਤੁਹਾਨੂੰ ਨਾ ਕਬੱਡੀ ਸ਼ਹਿਰ ਵਿਖਾਣੀ ਸੀਗੀ ਹੋ ਰਹੀ ਹੈ ਜਦੋਂ ਮੈਂ ਆਇਆ ਆ ਗਿਆ ਲੇਕਿਨ ਹੁਣ ਤਾਂ ਯਕੀਨ ਕਰ ਜੋ ਖਤਮ ਹੋ ਗਈ ਹੋਣੀ ਹੈਗੀ ਤੇ ਇਹ ਵੀ ਮੈਂ ਨਾ ਆਮ ਦੋਸਤਾਂ ਲੈ ਜਾਣਾ ਉੱਥੇ ਮੁਸ਼ਾਇਰਾ ਹੈਗਾ ਰਾਤ ਨੂੰ ਜੇ ਦੋਸਤਾਂ ਲੈਣ ਜਾਣਾ ਹੈਗਾ ਜੇ ਹੋਰ ਮੁਸ਼ਾਇਰਾ ਦੰਦ ਦਿਖਾਵਾਂਗਾ ਨਹੀਂ ਤਾਂ ਫਿਰ ਸ਼ਾਮ ਨੂੰ ਭੁਜਾਨ ਨਾਲ ਮਿਲ ਕੇ ਜਾਵਾਂਗਾ ਤੁਹਾਨੂੰ ਸ਼ਹਿਰੋ ਸ਼ਾਇਰੀ ਹੈਗੀ ਇੱਦਾਂ ਦੱਸ ਦਿਓ ਮੁਸ਼ਾਇਰਾ ਸ਼ਹਿਰੋ ਸ਼ਾਇਰੀ ਨਾਂ ਦੇ ਨੇਗੇ ਪੰਜਾਬੀ ਜ਼ਬਾਨ ਹੈ ਸ਼ਹਿਰੋ ਸ਼ਾਇਰੀ ਦਾ ਮੁਕਾਬਲਾ ਹੁੰਦਾ ਹੈਗਾ ਉਹਨਾਂ ਦਾ ਇਨਸ਼ਾਅੱਲਾ ਜਾ ਕੇ ਦੰਦ ਦਿਖਾਵਾਂਗਾ ਬਾਕੀ ਸੁਬਹ ਸਕੂਲ ਵੀ ਜਾਣਾ ਜੇ ਲੇਟ ਹੋਇਆ ਤਾਂ ਫਿਰ ਮੈਂ ਨਹੀਂ ਦੰਦ ਦਿਖਾ ਪਾਵਾਂਗਾ ਫਿਰ ਸਕੂਲ ਨਹੀਂ ਜਾਇਆ ਜਾਣਾ ਮੈਂ ਸੁਬਹਾ ਤਾਂ ਯਕੀਨ ਕਰ 12 ਵਜੇ ਸੋਵਾਂਗਾ ਕਿਉਂਕਿ ਰਾਤੀ 2-3 ਵਜੇ ਤੇ ਫਿਰ ਉਛਲਦਾ ਹੀ ਰਹਿਣਾ ਇਹ ਤੁਹਾਨੂੰ ਸ਼ਹਿਰੋ ਸ਼ਹਿਰ ਜਾ ਕੇ ਦਿਖਾਵਾਂਗਾ ਸਹੀ ਤੇ ਬਾਕੀ ਕਬੱਡੀ ਦਾ ਜਿਹਨੇ ਨਾ ਮੈਚ ਪੂਰਾ ਵੇਖਣਾ ਹੈਗਾ ਉਹ ਜਾ ਕੇ ਮੇਰੇ ਦੂਸਰੇ ਹਸਨ ਲਾਈਫ ਵਾਲੇ ਚੈਨਲ ਤੇ ਵੇਖ ਲਵੇ ਜੇ ਮੈਂ ਦੋਸਤਾਂ ਨਾਲ ਬਣਾਇਆ ਹੈਗਾ ਮੈਂ ਕਮਿਊਨਿਟੀ ਇਹਦੀ ਚਲਾ ਦੇਵਾਂਗਾ ਤੇ ਮੈਂ ਤੁਹਾਨੂੰ ਇਹ ਵੀ ਦੱਸ ਦੇਵਾਂ ਕਿ ਮੇਰੇ ਖੁਦ ਜੇ ਜ਼ਾਤੀ ਨੇਗੇ 3 ਚੈਨਲ ਨੇਗੇ ਇੱਕ ਅੱਬੂ ਜਾਨ ਦਾ ਅਲੱਗ ਹੈਗਾ ਇਹ ਇੱਕ ਹੈਗਾ ਸਨੈਣ ਵਾਲਾ ਇੱਕ ਮੈਂ ਨਵਾਂ ਬਣਾਇਆ ਸੀਗਾ ਬਸ ਇੱਕ ਦੋ ਫਨੀ ਵੀਡੀਓ ਪਾਈਆਂ ਸੀ ਦੋਸਤਾਂ ਨਾਲ ਉਹਦੇ ਸਬਸਕ੍ਰਾਈਬਰ ਵਗੈਰਾ ਨਹੀਂ ਨੇ ਵੈਸੇ ਸ਼ੌਕ ਤੋਂ ਬਣਾਇਆ ਆ ਗਿਆ ਫਨੀ ਵਗੈਰਾ ਵੀਡੀਓ ਬਣਾਉਣਾ ਸੀ ਜਦੋਂ ਟਾਈਮ ਲੱਗਦਾ ਹੈਗਾ ਉਦੋਂ ਇੱਕ ਅੱਧੀ ਫਨੀ ਵੀਡੀਓ ਬਣਾ ਲੈਂਦਾ ਹੈਗਾ ਅਤੇ ਉਹਦੇ 'ਤੇ ਮੈਂ ਕਬੱਡੀ ਦਾ ਪੂਰਾ ਮੈਚ ਅਪਲੋਡ ਕੀਤਾ ਹੈਗਾ ਮੈਂ ਇਹਦੀ ਕਮਿਊਨਿਟੀ ਲਾ ਦਿੱਤਾ ਹੈਗਾ ਤੁਸੀਂ ਲਾਜ਼ਮੀ ਵੇਖਣਾ ਹੈਗਾ ਅਤੇ ਜਿਹੜੇ ਮੇਰੇ ਭੈਣ ਭਾਈ ਨੂੰ ਸਪੋਰਟ ਦੀ ਵੀ ਜ਼ਰੂਰਤ ਹੈਗੀ ਮੈਂ ਉਹਨੂੰ ਸਪੋਰਟ ਫੁੱਲ ਕਰਾਂਗਾ ਫਰੀਆਂ 'ਚ ਕਰਾਂਗਾ ਕਿਉਂਕਿ ਨਾ ਇੱਕ ਦੋ ਆਂਟੀਆਂ ਨੇ ਮੇਰੇ ਲਈ ਫੋਨ ਕੀਤਾ ਹੈਗਾ ਕਿ ਅਸੀਂ ਸਬਸਕ੍ਰਾਈਬਰ ਖਰੀਦੂ ਹਾਂ ਕਿਸੇ ਕੋਲ ਮੈਂ ਕਿਹਾ ਤੁਸੀਂ ਖਰੀਦੋ ਨਾ ਮੈਂ ਹਰ ਕਿਸੇ ਸਪੋਰਟ ਕੀਤੀ ਰੱਖਾਂਗਾ ਕਿਉਂਕਿ ਉਹ ਇੱਕ ਤਰ੍ਹਾਂ ਠੱਗਣ ਵਾਲੀ ਗੱਲ ਹੁੰਦੀ ਪੈਸੇ ਲੈ ਲਵਣਗੇ ਬਾਅਦ ਸਬਸਕ੍ਰਾਈਬਰ ਹੀ ਨਹੀਂ ਦੇਣਗੇ ਸਬਸਕ੍ਰਾਈਬਰ ਦੇ ਵੀ ਦੇਵਣਗੇ ਤਾਂ ਫਿਰ ਵੀ ਕੋਈ ਫਾਇਦਾ ਨਹੀਂ ਉਹਨਾਂ ਸਬਸਕ੍ਰਾਈਬਰ ਦਾ ਫੇਕ ਹੁੰਦੇ ਨੇ ਉਹਨਾਂ ਨੇ ਕੀ ਪਤਾ ਤੁਹਾਡੇ ਚੈਨਲ ਮੋਨੋਟਾਈਜ਼ ਹੀ ਨਾ ਹੋਵੇ ਬਾਕੀ ਅਮੀ ਜਾ ਹੁਣ ਫਿਰ ਚਲਾ ਜਾਵਾਂ ਮੈਂ ਮਿਲ ਗਈ ਜਾਣਾ ਆਉਣਾ ਆਉਣਾ ਉੱਥੇ ਅਗਰ ਕਬੱਡੀ ਹੋ ਰਹੀ ਤੁਹਾਨੂੰ ਦਿਖਾਵਾਂਗਾ ਵੈਸੇ ਤੁਹਾਨੂੰ ਉੱਥੇ ਦਾ ਮਾਹੌਲ ਇੰਜੋਏ ਕਰਵਾਵਾਂਗਾ ਅੱਜ ਕੀ ਪਤਾ ਫਿਰ ਮੈਂ ਝੂਲੇ ਝੂਲੇ ਲੈ ਕੇ ਚੱਕਰੋ ਚੱਕਰ ਹੋ ਕੇ ਗਾਰ ਆਵਾਂ ਦਿਲ ਕਰ ਪਏ ਮੈਂ ਝੂਲੇ ਝੂਲੇ ਲਾਉਣਾ ਚਲੋ ਠੀਕ ਹੈ ਕਿਉਂਕਿ ਅੰਮੀ ਜਾਨ ਨੇ ਮੈਨੂੰ ਖਰਚਾ ਦੇਣਾ ਹੈਗਾ ਐਸੇ ਹੋ ਜਾ ਤੂੰ ਕਹਿ ਰਹੀ ਹੈਗੀ ਕਿ ਝੂਲੇ ਰਹਿਣਗੇ ਕਿੰਨੇ ਦੇਵੋ ਖਰਚਾ 100 ਰੁਪਇਆ ਮੈਂ ਜਾ ਕੇ ਦੋਸਤਾਂ ਨਹੀਂ ਆਉਂਦੇ ਚ ਖਵਾਉਣਾ ਪਵਾਉਣਾ ਹੈਗਾ ਤੇ ਖੁਦ ਹੀ ਖਾਣਾ ਹੈਗਾ ਵੇਖ ਲਓ ਅੱਲਾ ਪੈਟਰੋਲ ਯਕੀਨਨ ਮੈਨੂੰ ਖਰਚੇ ਤੋਂ ਅੰਮੀ ਜਾਨ ਅਤੇ ਅੱਬੂ ਜਾਨ ਜਿਹੜੇ ਨੂੰ ਥੋੜ੍ਹਾ ਜਿਹਾ ਖੁੱਲ੍ਹਾ ਦੇ ਦਿੰਦੇ ਉਹਨਾਂ ਨੂੰ ਮੈਂ ਦਿਨ ਦਾ 200 ਰੁਪਇਆ ਦੇ ਦਿੰਦੇ ਸੀਗੇ ਅੱਗੇ ਲੇਕਿਨ ਹੁਣ ਉਹ ਵੀ ਦੂਸਰਾ ਤੀਸਰਾ ਦਿਨ ਛੁੱਟੀ ਕਰ ਰਹੇ ਨੇਗੇ ਅਤੇ ਅੰਮੀ ਜਾਨ ਤਾਂ ਉਂਝ ਵੀ ਨਹੀਂ ਦਿੰਦੀ ਕਜੂਸ ਇੱਕ ਤਰ੍ਹਾਂ ਨੂੰ ਜਿਸ ਤਰ੍ਹਾਂ ਹਰ ਕਿਸੇ ਦੀ ਅੰਮੀ ਐਵੇਂ ਹੁੰਦੀ ਮੈਨੂੰ ਪਤਾ ਹੈ ਕਿ ਖਰਚਾ ਖੁਰਚਾ ਖੁੱਲ੍ਹਾ ਨਹੀਂ ਦਿੰਦੀ ਹੁਣ ਮੈਂ ਮੇਲੇ 'ਤੇ ਜਾਣਾ ਮੈਂ ਦੋਸਤਾਂ ਨੂੰ ਕੀ ਕਹਾਂਗਾ ਮੇਰੀ ਪੋਚੇ 100 ਰੁਪਇਆ ਹੈਗਾ ਚਲੋ ਠੀਕ ਹੈ ਦਿਓ 100 ਰੁਪਏ ਜਾਂਦਾ ਹੁਣ ਫਿਰ ਮੈਂ ਪੈਟਰੋਲ ਮੁੱਕ ਗਿਆ ਤਾਂ ਫਿਰ ਮੈਂ ਰੈਡੀ ਵਰਤਾਂਗਾ ਸੱਚੀ ਮੋਟਰਸਾਈਕਲ ਹੀ ਬਾਹਰ ਖੜ੍ਹ ਹਾਂ ਮੋਟਰਸਾਈਕਲ ਕੀ ਪਤਾ ਮੈਂ ਖਤਮ ਹੋ ਜਾਵਾਂ ਵਗੈਰਾ ਹੋ ਜਾਂਦਾ ਬਾਕੀ ਮੋਟਰਸਾਈਕਲ ਬਾਹਰ ਖੋਤਾ ਬਾਹਰ ਕੋਈ ਸ਼ਾਇਦ ਨਾ ਮੈਂ ਮਾਰ ਜਾਵੇ ਦੇ ਉਹ ਪੈਸੇ ਮਿਲ ਜਾਣ ਬਾਕੀ ਮੇਲੇ ਜਾਵਣ ਹੀ ਲੱਗਿਆ ਸੀਗਾ ਫਿਰ ਮੈਨੂੰ ਯਾਦ ਆ ਗਿਆ ਕਿ ਮੋਬਾਈਲ ਫੋਨ ਦੀ ਬੈਟਰੀ ਤਾਂ ਕੰਮ ਹੈਗੀ ਤਕਰੀਬਨ 7% ਹੈ ਲੇਕਿਨ 2 ਮਿੰਟ ਇਹਨਾਂ 'ਤੇ ਚਾਰਜ ਕਰ ਲੈਂਦਾ ਹੈਗਾ ਉਸ ਤੋਂ ਬਾਅਦ ਚੱਲਾਂਗਾ ਉੱਥੋਂ ਤੱਕ ਦੋਸਤ ਹੀ ਮੇਰੇ ਸਾਰੇ ਮੇਲੇ 'ਤੇ ਇਕੱਠੇ ਹੋ ਜਾਣ ਯਾਰ ਮੈਂ ਆਪਣੇ ਤੁਹਾਨੂੰ ਸਾਰਿਆਂ ਦੋਸਤਾਂ ਨਾਲ ਮਿਲਾਵਾਂਗਾ ਇਨਸ਼ਾਅੱਲਾ ਬਾਕੀ ਮੋਬਾਈਲ ਫੋਨ ਦੀ ਚੋਣ ਬੈਟਰੀ ਕਰ ਲਈ ਹੈਗੀ ਅਤੇ ਹੁਣ ਫਿਰ ਚੱਲਣਾ ਆ ਗਿਆ ਨਾਲ ਚਾਰਜ ਹੀ ਲਈ ਜਾ ਰਿਹਾ ਆ ਗਿਆ ਜੇ ਅਗਰ ਖਤਮ ਹੋ ਗਈ ਤਾਂ ਉੱਥੇ ਨਾ ਅੱਬੂ ਜਾਨ ਦੁਕਾਨ 'ਤੇ ਜਾ ਕੇ ਚਾਰਜ ਕਰ ਲਵਾਂਗਾ ਬਾਕੀ 10-11% ਨਹੀਂ ਉੱਥੇ ਲੋਕ ਬਣਨਾ ਹੈ ਉਮੀਦ ਹੈ ਬਾਕੀ ਪਾਵਰ ਬੈਂਕ ਵੀ ਲੈਂਦੇ ਹਾਂ ਪਹਿਲੇ ਵਾਲਾ ਤਾਂ ਖਰਾਬ ਹੋ ਗਿਆ ਹੈਗਾ ਜਿਹੜਾ ਪਹਿਲੇ ਸੀਗਾ ਉਹਨੇ ਵਾਇਰਲੈਸ ਚਾਰਜਿੰਗ ਹੀ ਕਰਦਾ ਸੀ ਆਈਫੋਨ ਨਾ ਯਕੀਨ ਕਰ ਜੋ ਬੜਾ ਠੀਕ ਚੱਲ ਰਿਹਾ ਸੀਗਾ ਲੇਕਿਨ ਉਹ ਪਾਣੀ 'ਚ ਗਿਰਿਆ ਤਾਂ ਖਰਾਬ ਹੋ ਗਿਆ ਪਟਾਕਾ ਮਾਰ ਗਏ ਚਾਰਜ ਲਾ ਬਾਕੀ ਸ਼ਹਿਰ ਆ ਗਿਆ ਮੇਲੇ ਦੇ ਰੌਣਕ ਤਾਂ ਬੜੀ ਹੈਗੀ ਲੇਕਿਨ ਕਬੱਡੀ ਵਗੈਰਾ ਨਹੀਂ ਆ ਅਸੀਂ ਦੇਖ ਸਕਦੇ ਹਾਂ ਮਾਸ਼ਾ ਅੱਲਾ ਨਾਰੀਆਂ ਵਗੈਰਾ ਵੀ ਲੱਗੀਆਂ ਹੋਈਆਂ ਨੇਗੀਆਂ ਅੱਗੇ ਵੀ ਆ ਜ਼ਬਰਦਸਤ ਵੀ ਆਈ ਪੀ ਮਠਿਆਈ ਦੁਕਾਨਾਂ ਹੋਰ ਆ ਗਈਆਂ ਨੇਗੀਆਂ ਇੰਨੀ ਰੌਣਕ ਸਾਡੇ ਪਿੰਡ 'ਚ ਲੱਗ ਗਈ ਨਾ ਮਜ਼ਾ ਹੀ ਆ ਜਾਵੇਗਾ ਯਕੀਨ ਕਰ ਜੋ ਦੋਸਤ ਪਤਾ ਨਹੀਂ ਮੇਰੇ ਕਿੱਥੇ ਨੇਗੇ ਇੱਕ ਤਾਂ ਕਾਲ ਨਹੀਂ ਚੱਕ ਰਿਹਾ ਯਕੀਨਨ ਬਾਕੀ ਦਿਨ ਜਾ ਕੇ ਪਹਿਲੇ ਆ ਝੂਲੇ ਵਗੈਰਾ ਦਿਖਾਉਣਾ ਆ ਗਿਆ ਇਹ ਪਤਾ ਨਹੀਂ ਰੇਸ ਵਗੈਰਾ ਹੋਣ ਲੱਗੀ ਅੱਜ ਕਬੱਡੀ ਇੱਥੇ ਹੋਈ ਆ ਇੱਧਰ
ਜਿਹੜਾ ਕ੍ਰਿਕਟ ਵਾਲਾ ਗਰਾਊਂਡ ਸੀ ਨਾ ਇੱਥੇ ਕਬੱਡੀ ਹੁੰਦੀ ਆ ਉਧਰ ਨਹੀਂ ਹੁੰਦੇ ਨੇ ਕ੍ਰਾਈਮ ਮੈਂ ਦੋਸਤ ਦੱਸ ਰਹੇ ਸੀਗੇ ਬਾਕੀ ਮਾਸ਼ਾਅੱਲਾ ਬੂੰਗੜੇ ਵਗੈਰਾ ਇਹਦੇ ਨਾਲ ਅਸੀਂ ਸਾਰਾ ਸਿਸਟਮ ਵੇਖਿਆ ਹੋਇਆ ਨਿਜ਼ਾਮ ਤੇ ਕ੍ਰਿਕਟ ਦੇ ਮੈਚ ਵਗੈਰਾ ਖਤਮ ਹੋ ਗਏ ਮੁਸ਼ਾਇਰੇ ਦੀ ਤਿਆਰੀ ਹੋ ਰਹੀ ਵਾਹ ਮੈਨੂੰ ਹੁਣ ਪਤਾ ਲੱਗਿਆ ਵੀ ਇਹ ਕਿਉਂ ਇਤਨੇ ਪਾਣੀ ਪੂਣੀ ਛਿੜਕੀ ਰਹੇ ਨੇ ਆਹ ਟੈਂਟ ਵਗੈਰਾ ਲਾ ਰਹੇ ਨੇ ਮੁਸ਼ਾਇਰੇ ਦੀ ਨਾ ਤਿਆਰੀ ਹੋ ਰਹੀ ਆ ਕੁਰਸੀਆਂ ਵਗੈਰਾ ਪਈਆਂ ਟੈਂਟ ਟੂਨ ਮੁਸ਼ਾਇਰਾ ਤਾਂ ਅੱਜ ਤੁਹਾਨੂੰ ਫਿਰ ਮੈਂ ਦਿਖਾਣਾ ਹੀ ਦਿਖਾਣਾ ਬਾਕੀ ਅੱਗੇ ਖੱਡੇ ਵੀ ਨੇਗੇ ਤੇ ਕੁਰਸੀਆਂ ਵਗੈਰਾ ਜਿਹੜੀਆਂ ਨੇਗੀਆਂ ਉਹ ਉਹਨਾਂ ਨੇ ਅੱਗੋਂ ਰੱਖੀ ਅੱਲਾ ਕਰਮ ਕਰੇਗਾ ਇੱਧਰ ਮੈਂ ਤੁਹਾਨੂੰ ਦਿਖਾ ਦੇਵਾਂ ਬਨਾਰੀਆਂ ਵਗੈਰਾ ਮੈਂ ਕਿਹਾ ਰਸ਼ ਵੀ ਇੱਧਰ ਬਹੁਤ ਜ਼ਿਆਦਾ ਬਹੁ ਅੱਗੋਂ ਹਟੀ ਓਏ ਹੈਲੋ ਕਿਤੇ ਬੋਲਿਆ ਮੈਂ ਤੇਰੇ ਲਈ ਕਾਲ ਕਰ ਕਰਕੇ ਕਾਲ ਨਹੀਂ ਸ਼ਾਇਦ ਤੂੰ ਯਾਰ ਇਹ ਚੰਗੀ ਗੱਲ ਨਹੀਂ ਹੈ ਮੈਂ ਕਾਲ ਨਾ ਕਰ ਕਰ ਆਫਲਾਈਨ ਤੂੰ ਆਇਆ ਫਿਰ ਮੈਂ ਉਂਝ ਮੈਂ ਉਧਰ ਸਾਰਾ ਚੱਕਰ ਮਾਰ ਰਿਹਾ ਬਾਕੀ ਮਾਸ਼ਾਅੱਲਾ ਇੱਦਾਂ ਮਨਾਰੀਆਂ ਵਗੈਰਾ ਬਹੁਤ ਪਿਆਰੀਆਂ ਨਹੀਂ ਹੈ ਇੱਥੋਂ ਸੁਨੈਣ ਉਹਨਾਂ ਨੂੰ ਖਿਲਾਉਣੇ ਕੋਈ ਨਹੀਂ ਓਏ ਆਈ ਨਾ ਕਾਲ ਹਾਂ ਇੱਥੋਂ ਨਹੀਂ ਬੱਚਿਆਂ ਨੂੰ ਲੈ ਕੇ ਦੇ ਦਿਨ ਸਾਰਿਆਂ ਨੂੰ ਉਹਨਾਂ ਨੂੰ ਲੈ ਤਾਂ 150 ਵਾਲੇ ਅੱਛਾ ਨਹੀਂ ਆ ਇੱਥੋਂ ਹੀ ਲਿਆ ਕੇ ਲੇਕਿਨ ਉਹਨਾਂ ਨੇ ਲੈਣਾ ਸ਼ੁਕਰ ਕਰ ਨਹੀਂ ਤਾਂ ਉਹਨਾਂ ਨੇ ਤਾਂ ਸੁਨੈਣ ਨੇ ਤਾਂ ਉਹ ਮਾਂਗ ਕੀਤੀ ਸੀਗੀ ਇੱਥੋਂ ਉੱਤੇ ਵੱਡੀ ਕਰੈਨ ਪਈ ਸੀ ਦਿੱਲੀ ਉਹ ਵਾਲੀ ਲੇਕਿਨ ਅੰਮੀ ਜਾਨ ਨੇ ਮੈਨੇਜ ਕਰਕੇ 150 ਵਾਲਾ ਟਰੱਕ ਲੈ ਕੇ ਦੇ ਚੱਲ ਹਾਂ ਆਪਣੇ ਕਿਹੜੇ ਪੈਸੇ ਨੇ ਚੱਲ ਚੱਲੀਏ ਮੁਸ਼ਾਇਰਾ ਤਾਂ ਯਾਰ ਬਹੁਤ ਲੇਟ ਹੋਣਾ ਮੈਨੂੰ ਲੱਗਦਾ 8-9 ਵਜੇ ਯਾਰ ਇਹ ਤਾਂ ਠੀਕ ਗੱਲ ਮੈਂ ਤਾਂ ਆਇਆ ਸੀਗਾ ਮੈਂ ਕੀ ਪਤਾ ਜਲਦੀ ਹੋਵੋ ਬਾਕੀ ਦੇਖੋ ਮਾਸ਼ਾਅੱਲਾ ਤਾਂ ਬੜੀਆਂ ਵੀਆਈਪੀ ਨੇ ਨਾਲ ਇਹਨੇ ਸਾਊਂਡ ਹੀ ਚਲਾ ਦਿੱਤਾ ਹੈਗਾ ਸਾਊਂਡ ਕੀ ਨਾ ਚਲਾਈ ਸੋਰੀ ਚਲੋ ਬਾਕੀ ਦਾਊਦ ਸਾਹਿਬ ਫਰਮਾਇਸ਼ ਕਰ ਰਹੇ ਨੇ ਕਿ ਜਲੇਬੀ ਖਵਾ ਰੂਨ ਕੋ ਨਹੀਂ ਅੱਜ ਆਇਆ ਫਿਰ ਬਾਕੀ ਚਾਚੂ ਜਾਨ ਬਣਾ ਰਹੇ ਨੇ ਕਿ ਇਹਨਾਂ ਕੋਲ ਜਲੇਬੀ ਲੈਣੀ ਹੈ ਤਾਜ਼ੀ ਤਾਜ਼ੀ ਜ਼ਬਰਦਸਤ ਤੇ ਇੱਥੋਂ ਜੀ ਫਰੈਸ਼ ਜਲੇਬੀ ਲੈ ਲਈ ਹੈਗੀ ਦਾਊਦ ਸਾਹਿਬ ਨੂੰ ਇਹ ਨਹੀਂ ਪਤਾ ਵੀ ਕਿੰਨੇ ਔਖੇ ਘਰੋਂ ਪੈਸੇ ਲੈਣੇ ਸੀ ਆਖਿਆ ਚੱਲ ਖਾਣੀ ਹੈ ਤੇ ਖਾਣੀ ਹੈ ਹਾਂਜੀ ਖਾਣੀ ਹੈ ਮਿੱਠੀ ਚਲੋ ਕੋਈ ਬਾਤ ਨਹੀਂ 50 ਰੁਪਈਆ ਹੈ ਉਹਨੇ ਨੂੰ ਭਾਵੇਂ ਤੂੰ ਘੁੰਮ ਫਿਰ ਲਾ ਜੇ ਸ਼ ਖਾਣੀ ਖਾ ਲਾ ਫਿਰ ਤੋਂ ਹੀ ਮੈਨੂੰ ਖਵਾਣੀ ਕਿੰਨੇ ਕਨੇ ਤੇਰੇ ਕੋਲ ਇਹ ਹੁੰਦੇ ਨੇ ਵਿਹਲੇ ਦੋਸਤ ਇਹੋ ਜਿਹੇ ਹੁੰਦੇ ਨੇ ਯਕੀਨ ਕਰ ਜੋ ਫ੍ਰੀ ਖਾਤੇ 'ਚ ਖਾਵਣ ਵਾਲੇ ਚੱਲ ਹੁਣ ਖਾ ਤੇ ਤਾਜ਼ੀ ਤਾਜ਼ੀ ਜਲੇਬੀ ਖਾ ਕੇ ਬੜਾ ਮਜ਼ਾ ਆ ਰਿਹਾ ਯਕੀਨ ਕਰ ਜੋ ਤੇ ਸਾਰਿਆਂ ਮੇਰੇ ਭੈਣਾਂ ਭਾਈਆਂ ਨੇ ਤਾਜ਼ੀ ਜਲੇਬੀ ਖਾ ਕੇ ਵੇਖਣੀ ਤੁਹਾਨੂੰ ਕਿਹੋ ਜਿਹੀ ਲੱਗਦੀ ਹੈਗੀ ਬਾਕੀ ਦਾਊਦ ਦੱਸ ਰਿਹਾ ਹੈਗਾ ਅਸਲ ਤੇ ਇਹਨੇ ਮੈਂ ਤਾਂ ਛੱਡੇ ਹੋਇਆ ਵੀ ਤੂੰ ਨਾ ਮੇਲੇ ਦੀ ਪੂਰੀ ਖਬਰ ਲੈ ਕੇ ਰਹਿਣਾ ਕਹਿੰਦਾ ਪਿਆ ਰਾਤੀ 9-10 ਵਜੇ ਸ਼ੁਰੂ ਹੋਣਾ ਮੁਸ਼ਾਇਰਾ ਹੁਣ 9-10 ਵਜੇ ਦੀ ਤਾਂ ਮੈਂ ਇੱਥੇ ਨਹੀਂ ਫਿਰ ਸਕਦਾ ਅਤੇ ਇਹ ਵਲਾਗ ਜਿਹੜਾ ਫਿਰ ਇੱਥੇ ਖਤਮ ਕਰਨਾ ਪਵੇਗਾ ਨਵੇਂ ਵਲਾਗ ਦੇ ਵਿੱਚ ਮੁਲਾਕਾਤ ਹੋਏਗੀ ਜਦੋਂ ਮੁਸ਼ਾਇਰਾ ਹੋਇਆ ਰਾਤ ਨੂੰ ਅੱਬੂ ਜਾਨ ਨਾਲ ਮਿਲ ਕੇ ਆਵਾਂਗਾ ਉਹਨਾਂ ਕੋਲ ਪੁੱਛਾਂਗਾ ਜੇ ਉਹਨਾਂ ਨੇ ਕਿਹਾ ਤਾਂ ਫਿਰ ਆ ਜਾਵਾਂਗਾ ਨਾਲ ਰਲ ਕੇ ਨਹੀਂ ਤਾਂ ਫਿਰ ਨਹੀਂ ਆ ਪਾਣਾ ਫਿਰ ਸਮਝ ਲਓ ਕਿ ਸੁਬਾਹ ਤਾਂ ਘੋੜੇ ਵੱਜਣੇ ਨੇ ਕਿ ਘੋੜਿਆਂ ਦੀ ਬਣਾਵਾਂਗੇ ਛੁੱਟੀ ਛੁੱਟੀ ਤੋਂ ਬਾਅਦ ਬਣਾਵਾਂਗੇ ਨੇਜ਼ਾਬਾਜ਼ੀ ਹੈ ਹਾਂ ਨੇਜ਼ਾਬਾਜ਼ੀ ਘੋੜਿਆਂ ਦੀ ਨੇਜ਼ਾਬਾਜ਼ੀ ਉਹ ਤੁਹਾਨੂੰ ਵਿਖਾਵਾਂਗੇ ਇੱਥੇ ਉਹਨੇ ਟਰੈਕਟਰ ਪਾਣੀ ਤੋਂ ਰੁਕਦਾ ਫਿਰਦਾ ਹੈਗਾ ਅਤੇ ਨੇਜ਼ਾਬਾਜ਼ੀ ਵਾਸਤੇ ਸਾਰੀ ਤਿਆਰੀ ਹੋ ਰਹੀ ਬਾਕੀ ਵਲੋਗ ਜਿਹਾ ਸਾਡਾ ਤਾਂ ਖਤਮ ਹੁੰਦਾ ਲਾਜ਼ਮੀ ਤੁਸੀਂ ਸਾਡੇ ਚੈਨਲ ਸਬਸਕ੍ਰਾਈਬ ਕਰਨਾ ਵੀਡੀਓ ਲਾਈਕ ਕਰਨਾ ਲਾਈਕ ਲਾਜ਼ਮੀ ਕਰਨਾ ਫ੍ਰੀ ਖਾਤੇ ਵਾਲਾ ਕਹਿ ਰਿਹਾ ਹੈਗਾ ਕਿ ਲਾਜ਼ਮੀ ਤੁਸੀਂ ਲਾਈਕ ਕਰਨਾ ਹੈ ਉਹ ਮੈਨੂੰ ਤਾਂ ਸੀਗੇ ਇਹਨੂੰ ਕੋਈ 50 ਰੁਪਇਆ ਤਾਂ ਘਰੋਂ ਮਿਲ ਹੀ ਜਾਵੇਗਾ ਇਹਨੂੰ ਹੀ ਨਹੀਂ ਮਿਲਿਆ ਚਲੋ ਕੋਈ ਬਾਤ ਨਹੀਂ ਬਾਕੀ ਸੁਬਾਬੂ ਜਾਣ ਕੋ ਖਰਚਾ ਲੈ ਜਾਵਾਂਗਾ ਪਰ ਬੜੇ ਮੋਲ ਬੜੇ ਮੌਜਾ ਹੋਣਗੇ ਦੂਜੀ ਤਰੀਕ ਮੇਰੀ ਅੱਲਾ।